ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅਤੇ ਅਸੀਂ ਅੱਜ ਕਿੱਥੇ ਜਾ ਰਹੇ ਭਰਾ? ਨਿਰਵਾਣਾ ਜਾ ਰਹੇ। ਅਸੀਂ ਅੱਜ ਜਾ ਰਹੇ ਨਿਰਵਾਣਾ ਵਾਟਰ ਪਾਰਕ, ਅਤੇ ਹੁਣ ਅਸੀਂ ਜਾ ਰਹੇ ਆਪਣੇ ਦੋਸਤ ਨੂੰ ਚੁੱਕਣ। ਅਸੀਂ ਜਾ ਰਹੇ 4-5 ਵਜੇ ਜਾਂਦੇ ਹਾਂ ਨਾ ਸ਼ਹਿਰ। ਅਤੇ ਤੁਹਾਨੂੰ ਫਿਰ ਲਗਾਈਏ ਆਪਣੇ ਦੋਸਤ ਦਾ ਘਰ। ਸੋ ਆਏ ਜੀ ਕਲੋਨੀ, ਅਸੀਂ ਚੱਕਣਾ ਇੱਥੋਂ ਸੀ ਆਪਣੇ ਇੱਕ ਮਿੱਤਰ ਰੋਹਿਤ ਸੋਨੀ, ਉਹ ਥੋੜ੍ਹਾ ਪੋਰਚ ਏਰੀਆ 'ਚ ਰਹਿੰਦਾ ਭਰਾ ਸਾਡਾ। ਠੀਕ ਹੈ ਜੀ, ਹੁਣ ਅਸੀਂ ਕਰਨਾ ਜੀ ਉਹਨਾਂ ਦਾ ਵੇਟ ਥੱਲੇ ਖੜ ਕੇ। ਬਾਈ ਮੁੰਡੇ ਇੱਦਾਂ ਦੇ ਬੜੀ ਗੰਦੀ ਆਦਤ ਹੈ ਜੀ, ਉਹਨਾਂ ਨੂੰ ਫੋਨ ਕਰਕੇ ਕਹਿ ਦਿਉ ਆਉਣਾ ਨਹੀਂ ਉਹਨਾਂ ਨੇ ਪਰ ਟਾਈਮ ਦੇ ਥੱਲੇ ਕਦੇ। ਉੱਪਰ ਵਾਲਾ ਕਰ ਰਹੀ ਸਾਡੇ ਮਿੱਤਰ ਦਾ ਕਰ ਦੋ ਫੋਨ। ਆਹ ਦੇਖੋ ਜੀ ਬੇ ਟਾਈਮੇ ਤੁਰਨ ਵਾਲੇ ਐਕਟਰ ਦਾ ਹੀ ਲੱਗ ਰਿਹਾ ਜੀ ਅੱਜ। ਆਏ ਗੱਲ ਬਾਤ ਆ ਜਾ ਆ ਜਾ। ਤੋ ਗਾਇਸ ਜੇ ਹੈ ਮਾਰਾ ਫਰੈਂਡ, ਇਹ ਹੈ ਜੀ ਸਾਡਾ ਰੋਹਿਤ ਸੋਨੀ ਮਿੱਤਰ, ਜੋ ਨੰਗਲ ਸ਼ਹਿਰ ਦਾ ਸਟੱਡ ਹੈ। ਆਂਦੇ ਹੋਏ ਇਹਨਾਂ ਨੇ ਬਹੁਤ ਟਾਈਮ ਲਾਤਾ ਜੀ। ਇਹ ਜੀ ਸਾਡਾ ਚਰਸੀ ਯਾਰ ਰਾਹੁਲ ਚਰਸੀ, ਇਹਦੇ ਕਰਕੇ ਅਸੀਂ ਲੇਟ ਹੋ ਗਏ ਅੱਜ। ਹਾਂਜੀ ਕਿਆ ਹਾਲ ਚਾਲ ਹੈ ਜੀ ਸਾਰਿਆਂ ਦਾ? ਲਓ ਜੀ ਆਪਾਂ ਪੁੱਜ ਗਏ ਪਨਾਮਾ ਦੇ ਜੰਗਲਾਂ 'ਚ। ਜਿਹੜੀ ਦੋਸਤੋ ਐਮਾਜ਼ਾਨ ਦੇ ਜੰਗਲਾਂ 'ਚ ਆ ਗਿਆ ਨਾਗਾਲੈਂਡ। ਮੈਕਸੀਕੋ ਵਾਲੀ ਡੋਂਕੀ ਦੋਸਤੋ ਇੱਥੇ ਸ਼ੁਰੂ ਹੁੰਦੀ ਹੈ, ਆਪਾਂ ਇੱਥੇ ਗੱਡੀ ਲੈ ਕੇ ਆ ਗਏ, ਲੋਕੀ ਜਹਾਜ਼ ਜਾਂਦੇ ਇੱਥੇ। ਇਸ ਤੋਂ ਬਾਅਦ ਸਾਡਾ ਹੈਗਾ ਨਿਰਵਾਣਾ ਵਾਟਰ ਪਾਰਕ, ਇਸ ਬੰਦੇ ਕਰਕੇ ਅਸੀਂ ਲੇਟ ਹੋਏ ਅੱਜ। ਆਹ ਦੇਖ ਲਓ ਹਾਂਜੀ ਭਾਜੀ ਜਾਓ ਹੁਣ ਕਿਹਨੂੰ ਟਿੱਕਿਆ ਦੇ ਆਏ ਸੀਐਮ ਸਾਹਿਬ, ਪਾਣੀ ਬਦਲੋ ਸੀਐਮ ਸਾਹਿਬ ਆਏ ਭਾਜੀ। ਇੱਥੇ ਨਹੀਂ ਪਾਣੀ ਆ, ਅੱਗੇ ਡੂੰਘਾ ਹੈ ਪਾਣੀ। ਇਹ ਹੈ ਜੀ ਨਿਰਵਾਣਾ ਵਾਟਰ ਪਾਰਕ, ਜੈਜੋ ਬੀਚ ਹੈ ਜੀ ਇਹ।
ਤੇ ਇੱਥੇ ਦੀ ਐਂਟਰੀ ਫੀਸ ਹੈਗੀ 500 ਰੁਪਏ ਤੇ ਅਗਰ ਤੁਸੀਂ ਐਡਵੈਂਚਰ ਵਗੈਰਾ ਵੀ ਕਰਨਾ ਹੈ ਤਾਂ ਤੁਸੀਂ ਪੇ ਕਰ ਸਕਦੇ 800 ਰੁਪਏ ਆ ਖੜੇ ਜੀ ਸਾਡੇ ਵਾਲੇ ਦੀਵੇ ਸਾਡੇ ਵਾਲੇ ਘੁੰਮਿਆ ਦੇ ਦੀਵਾ ਪਕੜੇ ਸਾਡੇ ਦੀਵੇ ਮੇਰਾ ਮੁੰਡਾ ਹੈ ਅੰਕੁਸ਼ ਹੈਰੀ ਮੁੰਡੇ ਦਾ ਲੱਗਦਾ ਚਲੋ ਫਿਰ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜਿੱਥੇ ਆਪਾਂ ਲੰਚ ਕਰਨਾ ਇੰਸਟਰਕਸ਼ਨ ਪੜ੍ਹ ਸਕਦੇ ਇੱਥੇ ਠੀਕ ਹੈ ਜੀ ਪਤਾ ਇਹ ਸ਼ਿਕਾਰ 'ਚ ਜੀ ਮੁੰਡੇ ਪਰ ਸ਼ਿਕਾਰ ਇਹਨਾਂ ਦੇ ਹੱਥ ਲੱਗ ਨਹੀਂ ਰਿਹਾ ਕਰਤਾ ਹੋਈ ਕੰਮ ਦਿਖਾਤਾ ਨੰਗਲ ਵਾਲਿਆ ਸੀ ਉਹ ਨੰਗਲ ਦੇ ਗਿਆ ਇੱਥੇ ਕਿਆ ਤਮੀਜ਼ ਹੈ ਤੋਲੇ ਸੁੱਟਣ ਦੀ ਓਏ ਰੱਖਿਆ ਚਲੋ ਜੀ ਬਾਰੋ ਬਾਰੀ ਬਹਿ ਜਾਓ ਹੁਣ ਚਲੋ ਜੀ ਹੁਣ ਘਰ ਜਾਣ ਦਾ ਆ ਗਿਆ ਟਾਈਮ ਗੱਡੀ ਹੋ ਰਹੀ ਸਾਡੀ ਅਸੀਂ ਡਰਾਈਵਰ ਰੱਖਿਆ ਹੋਈ ਗੱਡੀ ਗੁੱਡੀ ਬੈਕ ਕਰਨ ਨੂੰ ਹੈਵੀ ਡਰਾਈਵਰ ਰੱਖਿਆ ਹੋਇਆ ਗੱਡੀ ਨੂੰ ਪੁੱਛ ਕੇ ਨਹੀਂ ਆਉਂਦੀ ਚਲਾਉਣੀ ਕਿਹੜੇ